ਇਹ ਇਕੱਲਾ ਹੀ ਆ, ਉਹ ਤਾਂ ਦੂਸਰੀ ਕਿੱਥੇ ਮਰਦੀ ਇਹਦੀ? ਨਹੀਂ ਤੇ ਇਹ ਇੱਥੇ ਇਕੱਲਾ ਕਿਸ ਸੁਰਤ ਤੁਸੀਂ ਤਾੜਿਆ ਹੈਗਾ? ਇਕੱਲਾ ਹੀ ਰਹਿੰਦਾ ਇੱਥੇ ਹੁਣ? ਤੇ ਉਹ ਕਿੱਥੇ ਸ਼ਿਫਟ ਕੀਤੀ ਹੈ? ਇਹਦੇ ਨਾਲ ਦੀ ਮਾਦੀ ਇਹਦੀ। ਚਲੋ ਅੱਗੇ ਆ ਜਾਣਾ, ਉੱਚੀ ਆ ਕੇ ਬੋਲ ਲੈ, ਮੈਨੂੰ ਸਮਝ ਵੀ ਆ ਜਾਵੇ ਤੇਰੀ ਕਹਿੰਦਾ ਕੀ ਪਿਆ ਵਾ। ਉਹ ਸਾਡੀ ਵੀਡੀਓ ਨਹੀਂ ਨਾ ਵਾਇਰਲ ਹੁੰਦੀ।